ਹੈਲੋ ਦੋਸਤੋ, ਮੈਂ ਤੁਹਾਡਾ ਦੋਸਤ ਮਨੂ ਮੋੜ ਅਤੇ ਅੱਜ ਦੀ ਜਿਹੜੀ ਜੋਬ ਵੈਕੈਂਸੀ ਦੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗਾ। ਜੇ ਵੀਡੀਓ ਬੈਨੀਫਿਸ਼ੀਅਲ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਦੈਨ ਦੋਸਤੋ, ਇਹ ਜਿਹੜਾ ਤੁਹਾਡੇ ਸਾਹਮਣੇ ਇਹ ਪੰਜਾਬ ਨੈਸ਼ਨਲ ਬੈਂਕ ਵੱਲੋਂ ਜਾਰੀ ਕੀਤਾ ਹੋਇਆ ਆਫੀਸ਼ੀਅਲ ਨੋਟੀਫਿਕੇਸ਼ਨ ਹੈ ਅਤੇ ਇਸ ਵਿੱਚ ਪੂਰੀ ਡਿਟੇਲ ਇਹਨਾਂ ਨੇ ਜੋਬ ਦੀ ਦਿੱਤੀ ਹੋਈ ਹੈ। ਤਾਂ ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਮੈਂ ਮੇਨ ਗੱਲ ਕਲੀਅਰ ਕਰਵਾ ਦਿੰਦਾ, ਬਾਕੀ ਤੁਸੀਂ ਨੋਟੀਫਿਕੇਸ਼ਨ ਆਪ ਵੀ ਰੀਡ ਕਰ ਸਕਦੇ ਹੋ। ਦੋਸਤੋ, ਜਿਹੜੇ ਵੀ ਸਾਡੇ ਚੈਨਲ ਦੇ ਸਬਸਕ੍ਰਾਈਬਰ ਨੇ, ਜੇ ਸਾਡੀ ਵੀਡੀਓ ਦੇਖਦੇ ਨੇ ਜਿਹੜੇ, ਉਹਨਾਂ ਵਾਸਤੇ ਇੱਕ ਗਿਫਟ ਦਿੱਤਾ ਜਾ ਰਿਹਾ। 3 ਮਹੀਨਿਆਂ ਦਾ ਜਿਹੜਾ ਮੋਬਾਈਲ ਰਿਚਾਰਜ ਉਹ ਫ੍ਰੀ ਕਰਵਾਇਆ ਜਾਵੇਗਾ। ਬਸ ਕਰਨਾ ਕਿ ਤੁਸੀਂ ਇੱਕ ਸਵਾਲ ਦਾ ਆਂਸਰ ਦੇਣਾ ਹੈ ਅਤੇ ਅੱਜ ਦਾ ਜਿਹੜਾ ਸਵਾਲ ਹੈ, ਮੈਂ ਇਸ ਵੀਡੀਓ ਵਿੱਚ ਦੋਸਤੋ ਸਭ ਕਿੰਨੀ ਵਾਰੀ ਯੂਜ਼ ਕੀਤਾ ਹੈ। ਜਿਹੜਾ ਵੀ ਸਹੀ ਜਵਾਬ ਦਊਗਾ ਉਸਨੂੰ ਇਹ ਮੋਬਾਈਲ ਰਿਚਾਰਜ 3 ਮਹੀਨਿਆਂ ਦਾ ਫ੍ਰੀ ਕਰਵਾਇਆ ਜਾਵੇਗਾ। ਅਤੇ ਦੋਸਤੋ, ਜਿਹੜੀ ਪਹਿਲੀ ਪੋਸਟ ਆਪਾਂ ਇੱਥੇ ਚੈੱਕ ਕਰ ਸਕਦੇ ਹਾਂ, ਫੈਕਲਟੀ ਦੀ ਪੋਸਟ ਹੈ, ਇਹ ਗ੍ਰੈਜੂਏਸ਼ਨ ਵਿੱਚ ਮੰਗੀ ਗਈ ਹੈ। ਅਤੇ ਇਸ ਤੋਂ ਇਲਾਵਾ ਦੂਜੀ ਪੋਸਟ ਦੀ ਗੱਲ ਕਰੀਏ ਆਫਿਸ ਅਸਿਸਟੈਂਟ ਦੀ ਹੈ, ਅਤੇ ਇਸ ਵਿੱਚ ਵੀ ਗ੍ਰੈਜੂਏਸ਼ਨ ਮੰਗੀ ਗਈ ਹੈ, ਜਿਹੜਾ ਕੰਪਿਊਟਰ ਰਿਲੇਟਡ ਨੌਲੇਜ ਵੀ ਹੋਣੀ ਚਾਹੀਦੀ ਹੈ ਪਲੱਸ। ਅਤੇ ਤੀਜੀ ਪੋਸਟ ਜਿਹੜੀ ਅਟੈਂਡੈਂਸ ਦੀ ਹੈ, ਇਸ ਵਿੱਚ ਕੁਆਲੀਫਿਕੇਸ਼ਨ ਇਹਨਾਂ ਨੇ 10ਵੀਂ ਪਾਸ ਮੈਟ੍ਰਿਕ ਲੈਵਲ ਦਾ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦਾ ਹੈ। ਸੈਲਰੀ ਦੀ ਗੱਲ ਕਰੀਏ ਤਾਂ ਆਪਾਂ ਫੈਕਲਟੀ ਦੀ ਪੋਸਟ ਹੈ ਜਿਹੜੀ ਉਸਦੀ 20,000 ਰੁਪਏ ਇਹਨਾਂ ਨੇ ਸੈਲਰੀ ਦੱਸੀ ਹੋਈ ਹੈ, ਅਤੇ ਆਫਿਸ ਅਸਿਸਟੈਂਟ ਦੀ ਗੱਲ ਕਰੀਏ ਤਾਂ 12,000 ਰੁਪਏ ਸੈਲਰੀ ਹੈ, ਅਤੇ ਜਿਹੜੀ ਅਟੈਂਡੈਂਟ ਦੀ ਉਸਦੀ 8,000 ਰੁਪਏ ਸੈਲਰੀ ਇਹਨਾਂ ਨੇ ਦੱਸੀ ਹੋਈ ਹੈ। ਅਤੇ ਸਿਲੈਕਸ਼ਨ ਪ੍ਰੋਸੈਸ ਵੀ ਕਲੀਅਰ ਕਰ ਲਈ ਨੇ ਦੋਸਤੋ, ਪਹਿਲਾਂ ਰਿਟਨ ਟੈਸਟ ਤੋਂ ਇਗਜ਼ਾਮ ਹੋਵੇਗਾ, ਜਨਰਲ ਨੌਲੇਜ ਐਸ ਏ ਕੰਪਿਊਟਰ ਕੈਪੇਬਿਲਿਟੀ ਰਿਲੇਟਡ ਆਪਾਂ ਨੂੰ ਥੋੜ੍ਹੀ ਨੌਲੇਜ ਹੋਣੀ ਚਾਹੀਦੀ, ਉਸ ਰਿਲੇਟਡ ਇਹਨਾਂ ਨੇ ਸਵਾਲ ਪੁੱਛਣੇ ਨੇ। ਐਂਡ ਦੋਸਤੋ, ਇਸ ਤੋਂ ਬਾਅਦ ਸਿੱਧਾ ਇੰਟਰਵਿਊ ਹੋਵੇਗਾ, ਜਿਸ ਤੋਂ ਬਾਅਦ ਥੋੜ੍ਹੀ ਸਿਲੈਕਸ਼ਨ ਹੋ ਜਾਵੇਗੀ। ਅਤੇ ਲਾਸਟ ਡੇਟ ਵੀ ਇਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ, 7/10/2020 ਇੱਥੇ ਲਾਸਟ ਡੇਟ ਇਹਨਾਂ ਨੇ ਮੈਂਸ਼ਨ ਕੀਤੀ ਹੈ। ਆਪਾਂ ਗੱਲ ਕਰ ਰਹੇ ਨੇ ਇਹ ਪੋਸਟ ਆਪਾਂ ਅਪਲਾਈ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਕਰਨਾ ਅਤੇ ਆਪਣਾ ਵਟਸਐਪ ਨੰਬਰ ਕਮੈਂਟ ਵਿੱਚ ਲਿਖਣਾ। ਮੈਂ ਤੁਹਾਨੂੰ ਇਹ ਫੋਰਮ ਹੈ ਜਿਹੜਾ ਇਹ ਵਟਸਐਪ ਨੰਬਰ ਉੱਪਰ ਸੈਂਡ ਕਰ ਦੇਵਾਂਗਾ, ਅਤੇ ਇਸ ਨੂੰ ਆਪਾਂ ਫਿਲ ਕਰਕੇ ਆਪਾਂ ਜਿਹੜਾ ਵੀ ਡਿਟੇਲਸ ਵਿੱਚ ਦੱਸੀ ਗਈ ਆਪਾਂ ਸੇਮ ਫਿਲ ਕਰਕੇ ਇਹਨਾਂ ਦੇ ਐਡਰੈਸ ਉੱਪਰ ਆਪਾਂ ਸੈਂਡ ਕਰ ਦਿਓ। ਵੀ ਸਵਾਲ ਤੁਹਾਡੇ ਮਨ ਵਿੱਚ ਹੈ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ, ਮੈਂ ਸਾਰਾ ਸਮਝਾ ਦੇਵਾਂਗਾ ਤੁਹਾਨੂੰ ਪ੍ਰੋਸੈਸ ਇਹ ਅਪਲਾਈ ਕਿਵੇਂ ਕਰਨਾ ਹੈ ਅਤੇ ਕਿੱਥੇ ਬਾਏ ਪੋਸਟ ਆਪਾਂ ਨੂੰ ਸੈਂਡ ਕਿਵੇਂ ਕਰਨਾ ਹੈ। ਇੱਕ ਰਿਕੁਐਸਟ ਹੈ, ਜੇ ਵੀਡੀਓ ਬੈਨੀਫਿਸ਼ੀਅਲ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ